नानक दियां गुजियां रमजानू, नानक दियां गुजियां रमजानू। बेसमझ जमाना की जाने, जिन सब जग अपना समझ लिया, अपना ते बेगाना की जाने। नानक दियां गुजियां रमजानू, नानक दियां गुजियां रमजानू, नानक दियां गुजियां रमजानू। बेसमझ जमाना की जाने, जिन सब जग अपना समझ लिया, अपना ते बेगाना की जाने। नानक दियां गुजियां रमजानू। बिन नावे पूज ना होए, बिन नावे पूज ना होए, बिन नावे पूज ना होए, बिन नावे पूज ना होए। दर्शको, ये कोई अज सवेरे 5:30-6 के शॉर्ट्स है गोल्डन टैंपल दरबार साहब अमृतसर के, जिथे कि यह फील होया शरधालुआ का तांता उदा ही लगा रहा है। शरधालुआ का गुरु घर इन्नी आस्था हैगी भी करोना वायरस की जी दहशत आ वह बौनी नज़र आई हैगी उन्होंने सामने। तो शरधालु एज यूजल कल भी बहुत ज़्यादा भारी गिणती, कल संडे सी दरबार साहब पहुँचे, तो अज भी सवेर तो ऑनवर्ड उस तरह ही उन्हों का तांता लगा रहा है। ये तो यह प्रूव होंदा है भी सिख जगत में शरधालुओं की अपने गुरुओं प्रति बहुत आस्था ही है। इस तरह ही जिहड़ा कल डेरा बाबा नानक दर्शन स्थल विखे भी भारी गिणती शरधालु उत्थे पहुँचे हैगे, उहदे बारे भी इसे प्रोग्राम में तुहानू असीं रिपोर्ट दिखावांगे। सो भारी गिणती शरधालु डेरा बाबा नानक बॉर्डर ते भी पहुँचे, भावें भारत सरकार ने कल तो करतारपुर कोरीडोर सुरक्षा कारण करके करोना वायरस की थ्रैट करके बंद कर दिता है, पर शरधालुओं के उत्साह में कोई कमी नहीं। एक खबर हैगी शरधालुओं की आस्था अगे बौनी नज़र आ रही है करोना की दहशत। श्री हरिमंदर साहब के प्रवेश द्वार से शरधालुओं मुफ्त मुहैया करवाया जा रहा सैनिटाइजर। करतारपुर साहब के दर्शन कर जाने दे चाहवान शरधालुओं में भी कोई कमी नहीं हैगी है। तो यह खबर है कि संगत की श्रद्धा अगे करोना वायरस की दहशत बौनी नज़र आ रही है। बड़ी गिणती में शरधालु श्री हरिमंदर साहब दर्शन कर पुज रहे हैं। अज भी बड़ी गिणती में दूरों दूरों शरधालु दर्शन करने लिए पुजे, हालांकि विदेशी सैलानियों की गिणती पहले ना काफ़ी घट हो गई है। उधर पाकिस्तान सहित गुरुद्वारा श्री करतारपुर साहब के लांघे को भारत की केंद्र सरकार वालों करोना वायरस कारण बंद फैसला लिया गया है। जिन्होंने गोबिंद सिंह लौंगोवाल ने कहा है जिहड़े शरधालु करतारपुर साहब दर्शन करना जाने चाहुण उन्होंने रोकया नहीं जाना चाहिए। पत्रकारों से गलबात करदे लौंगोवाल ने कहा श्री करतारपुर साहब का लांघा सिख पंथ दीआं भावनावां ते आशावां नाल जुड़िया होया है। जिहड़े शरधालु उत्थे जा के अरदास करना चाहुंदे होण केंद्र सरकार नूं उन्हां नूं इजाजत देनी चाहीदी हैगी आ। इह करोना वायरस की दहशत करके अजे भी जिहड़े शरधालु बहुत ज़्यादा पहुँच रहे हैं, ये तुसीं देख रहे हो। कल गोल्डन टैंपल विच जदों दरबार साहब नूं असीं जाने हैगे मत्था टेकण लई, उदों दे इहो शॉट्स हैगे फोटो लई हैगी आ। सो SCPC दे मुलाजमां वल्लों मुफ्त सैनिटेशन जिहड़ी मुहैया सेवावां मुहैया करवा रहीआं जा रहीआं हैगीआं। इहदे नाल नाल उहनां ने दरबार साहब कंपलैक्स दुआले जिहड़ा हैगा पुख्ता सफाई दे प्रबंध कीते हैगे। नाल कड़ा प्रसाद लैण तों बाद हत्थ धोण वास्ते जां उहनां दा प्रॉपर हत्थां नूं साफ करन लई नैपकिन वगैरह दे भी देने शुरू कर दिते हैगे। इस तों पहलां भाई लौंगोवाल ने पत्रकारां नाल गलबात करदिआं कहा कि समूह गुरद्वारा साहिबान के मैनेजरां नूं साफ सफाई रखण ते सावधानी वरतण लई हदायतां दित्तियां गईआं हन। ये दर्शकों तुसीं फोटो विच देख रहे हो जिहड़े शरधालु एंटर हुंदे हैगे आ,
ਉਹਨਾਂ ਨੂੰ ਹੱਥ ਸਾਫ ਕਰਨ ਲਈ ਸੈਨੀਟਾਈਜ਼ਰ ਤਾਂ ਕਿ ਕੋਈ ਹੱਥਾਂ 'ਤੇ ਬੈਕਟੀਰੀਆ ਵਗੈਰਾ ਨਾ ਰਹਿਣੇ। ਗੋਲਡਨ ਟੈਂਪਲ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਸ਼ੁਰੂ ਕੀਤੀਆਂ ਗਈਆਂ ਹੈਗੀਆਂ। ਸੋ ਕੁੱਲ ਮਿਲਾ ਕੇ ਸ਼ਰਧਾਲੂਆਂ ਦੇ ਉਤਸ਼ਾਹ ਵਿੱਚ ਨਾ ਗੋਲਡਨ ਟੈਂਪਲ ਵਿਖੇ ਨਾ ਹੀ ਦਰਸ਼ਨ ਸਥਲ ਦੇ ਜਿਹੜਾ ਬਾਬਾ ਨਾਨਕ ਵਿਖੇ ਕੋਈ ਕਮੀ ਹੈਗੀ ਆ। ਸੋ ਸਰਕਾਰ ਨੂੰ ਚਾਹੀਦਾ ਹੈਗਾ ਇਹਦਾ ਜਿਹੜਾ ਹੈਲਥ ਪੱਖੋਂ ਕੋਈ ਨਾ ਕੋਈ ਕੰਕਰੀਟ ਪ੍ਰਬੰਧ ਕਰਕੇ ਇਹ ਜਿਹੜਾ ਹੈਗਾ ਜਲਦੀ ਤੋਂ ਜਲਦੀ ਯਾਤਰਾ ਫਿਰ ਰਿਜ਼ਿਊਮ ਕਰ ਦੇਣੀ ਚਾਹੀਦੀ। ਇਹ ਕੱਲ੍ਹ ਦੇ ਜਿਹੜੇ ਸ਼ਰਧਾਲੂ ਬੀਬੀਆਂ ਵਾਪਸ ਆਈਆਂ ਹੈਗੀਆਂ ਉਹਨਾਂ ਦੇ ਫੋਟੋ ਹੈਗੀ ਆ। ਪਹਿਲੀ ਵਾਰੀ ਬੰਦ ਹੋਇਆ ਸ਼੍ਰੀ ਕਰਤਾਰਪੁਰ ਸਾਹਿਬ ਲਾਂਘਾ, ਕਰੋਨਾ ਵਾਇਰਸ ਕਾਰਨ ਗ੍ਰਹਿ ਮੰਤਰਾਲੇ ਨੇ ਲਿਆ ਫੈਸਲਾ। ਕਰੋਨਾ ਵਾਇਰਸ ਦੇ ਮੱਦੇਨਜ਼ਰ ਅੱਜ ਸੋਮਵਾਰ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਲਾਂਘਾ ਸ਼ਰਧਾਲੂਆਂ ਲਈ ਬੰਦ ਕੀਤਾ ਗਿਆ ਹੈ। ਕੇਂਦਰੀ ਗ੍ਰਹਿ ਮੰਤਰਾਲੇ ਦੇ ਹੁਕਮਾਂ ਮੁਤਾਬਕ ਕਰਤਾਰਪੁਰ ਲਾਂਘਾ ਅਸਥਾਈ ਤੌਰ 'ਤੇ ਬੰਦ ਕਰਨ ਦੇ ਆਦੇਸ਼ ਦਿੱਤੇ ਗਏ ਹਨ। ਕਰਤਾਰਪੁਰ ਸਾਹਿਬ ਲਾਂਘੇ 'ਤੇ BSF ਦੇ ਅਧਿਕਾਰੀਆਂ ਨੇ ਕਿਹਾ ਕਰੋਨਾ ਵਾਇਰਸ ਕਾਰਨ ਲਾਂਘੇ ਲਈ ਰਜਿਸਟ੍ਰੇਸ਼ਨ ਅਤੇ ਹੋਰ ਸੇਵਾਵਾਂ ਮੁਅੱਤਲ ਕੀਤੀਆਂ ਗਈਆਂ ਹਨ। ਇਹ ਪਹਿਲਾ ਮੌਕਾ ਹੋਏਗਾ ਜਦੋਂ 9 ਨਵੰਬਰ 2019 ਨੂੰ ਸ਼ੁਰੂ ਹੋਣ ਤੋਂ ਬਾਅਦ ਅਜਿਹਾ ਫੈਸਲਾ ਲਿਆ ਗਿਆ ਹੈਗਾ ਤਾਂ ਕਿ ਜਿਹੜਾ ਹੈਗਾ ਇਹ ਫੈਸਲਾ ਕਰੋਨਾ ਵਾਇਰਸ ਦੇ ਮੱਦੇਨਜ਼ਰ ਲਿਆ ਗਿਆ ਤਾਂ ਕਿ ਕਿਤੇ ਸ਼ਰਧਾਲੂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਭਾਰਤ ਵਿੱਚ ਕਰੋਨਾ ਵਾਇਰਸ ਦੇ ਕੇਸ ਵੱਧ ਕੇ 109 ਹੋ ਗਏ ਹੈ, ਜਿਨ੍ਹਾਂ ਵਿੱਚੋਂ 17 ਵਿਦੇਸ਼ੀ ਨਾਗਰਿਕ ਹਨ। ਭਾਰਤ ਸਰਕਾਰ ਨੇ ਕਰੋਨਾ ਨੂੰ ਕੌਮੀ ਤਬਾਹੀ ਐਲਾਨਿਆ ਹੈ, ਇਸ ਦੀ ਦਹਿਸ਼ਤ 'ਤੇ ਗੁਰੂ ਘਰਾਂ 'ਤੇ ਵੀ ਅਸਰ ਕਰਨਾ ਸ਼ੁਰੂ ਕੀਤਾ ਹੈਗਾ। ਹਾਲਾਤ ਅਜਿਹੇ ਬਣ ਗਏ ਹੈਗੇ ਅਹਿਤਿਆਤ ਵਜੋਂ ਪਾਕਿਸਤਾਨ ਸਰਕਾਰ ਨੇ ਵੀ ਆਪਣੇ ਵਸਨੀਕਾਂ ਨੂੰ ਗੁਰਦੁਆਰਾ ਕਰਤਾਰਪੁਰ ਸਾਹਿਬ ਆਉਣ 'ਤੇ ਪਾਬੰਦੀ ਲਗਾ ਦਿੱਤੀ ਸੀ ਤਾਂ ਕਿ ਭਾਰਤੀ ਸ਼ਰਧਾਲੂ ਬੇਖੌਫ ਹੋ ਕੇ ਉੱਥੇ ਜਾ ਸਕਣ ਹੈ। ਸੋ ਇਹ ਕਰੋਨਾ ਵਾਇਰਸ ਦੀ ਦਹਿਸ਼ਤ ਕਾਰਨ ਭਾਰਤ ਸਰਕਾਰ ਵੱਲੋਂ ਵੀ 16 ਮਾਰਚ ਤੋਂ 16 ਅਪ੍ਰੈਲ ਤੱਕ ਫਿਰ ਹਾਲ 1 ਮਹੀਨੇ ਲਈ ਆਰਜ਼ੀ ਤੌਰ 'ਤੇ ਪਾਬੰਦੀ ਲਾਈ ਹੈਗੀ। ਇਹ ਦਰਸ਼ਕੋ ਦੇਖ ਰਹੇ ਹੋ ਬਿਲਕੁਲ ਬਾਰਡਰ 'ਤੇ ਦਰਸ਼ਨ ਸਥਲ ਜਿੱਥੇ ਦੂਰਬੀਨ ਲੱਗੀ ਹੈਗੀ, ਕੱਲ੍ਹ ਦੀ ਇਹ ਫੋਟੋ ਹੈਗੀ ਆ ਜਿਹਦੇ ਵਿੱਚ ਭਾਰੀ ਗਿਣਤੀ ਵਿੱਚ ਕੱਲ੍ਹ ਵੀ ਸ਼ਰਧਾਲੂ ਪਹੁੰਚੇ ਹੈਗੇ। ਇਹਦਾ ਮਤਲਬ ਹੈ ਵੀ ਸ਼ਰਧਾਲੂਆਂ ਦਾ ਗੁਰੂ ਘਰ ਲਈ ਐਡੀ ਵੱਡੀ ਆਸਥਾ ਹੈਗੀ ਆ। ਦਰਸ਼ਨ ਸਥਲ 'ਤੇ ਨਹੀਂ ਦੇਖਿਆ ਕਰੋਨਾ ਦਾ ਅਸਰ, ਹਜ਼ਾਰਾਂ ਸ਼ਰਧਾਲੂਆਂ ਨੇ ਦੂਰਬੀਨ ਰਾਹੀਂ ਕੀਤੇ ਦਰਸ਼ਨ। ਜ਼ਿਕਰਯੋਗ ਹੈ ਕਰੋਨਾ ਵਾਇਰਸ ਨੂੰ ਫੈਲਣ ਦੀ ਸਾਵਧਾਨੀ ਵਜੋਂ ਜਿੱਥੇ ਕਰਤਾਰਪੁਰ ਸਾਹਿਬ ਲਾਂਘੇ ਨੂੰ ਬੰਦ ਕਰ ਦਿੱਤਾ ਗਿਆ ਹੈ ਉੱਥੇ ਪਹਿਲਾਂ ਤੋਂ ਹੀ ਬਣੇ ਦਰਸ਼ਨ ਸਥਲ 'ਤੇ ਕੋਈ ਇਸਦਾ ਪ੍ਰਭਾਵ ਨਜ਼ਰ ਨਹੀਂ ਆਇਆ ਹੈਗਾ। ਦੂਰਬੀਨ ਰਾਹੀਂ ਹਜ਼ਾਰਾਂ ਸ਼ਰਧਾਲੂਆਂ ਨੇ ਦਰਸ਼ਨ ਕੀਤੇ ਅਤੇ ਕਰੋਨਾ ਵਾਇਰਸ ਦੇ ਖਾਤਮੇ ਲਈ ਬਾਬੇ ਨਾਨਕ ਅੱਗੇ ਅਰਦਾਸ ਕੀਤੀ। 15 ਮਾਰਚ ਨੂੰ ਗਏ 879 ਸ਼ਰਧਾਲੂ। ਗ੍ਰਹਿ ਮੰਤਰਾਲੇ ਵੱਲੋਂ 15 ਮਾਰਚ ਦਿਨ ਐਤਵਾਰ ਨੂੰ ਕਰੀਬ 9 ਵਜੇ ਸਵੇਰੇ ਸ਼੍ਰੀ ਕਰਤਾਰਪੁਰ ਸਾਹਿਬ ਲਾਂਘਾ ਬੰਦ ਕਰਨ ਦਾ ਐਲਾਨ ਕੀਤਾ ਗਿਆ, ਪਰ 15 ਮਾਰਚ ਨੂੰ ਆਮ ਦਿਨਾਂ ਵੱਧ ਤੋਂ ਵੱਧ 879 ਸ਼ਰਧਾਲੂਆਂ ਨੇ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕੀਤੇ। ਇਹ ਸਰਦੀ ਤੋਂ ਬਾਅਦ ਥੋੜ੍ਹੀ ਜਿਹੀ ਹੁਣ ਗਿਣਤੀ ਵੱਧ ਗਈ ਸੀ। ਲਾਂਘਾ ਬੰਦ ਕੀਤੇ ਜਾਣ ਨਾਲ ਸਹਿਮਤ ਨਹੀਂ ਹਨ ਸ਼ਰਧਾਲੂ। ਵਿਸ਼ਵ ਭਰ ਵਿੱਚ ਫੈਲੇ ਕਰੋਨਾ ਵਾਇਰਸ ਦੀ ਦਹਿਸ਼ਤ ਦੇ ਚੱਲਦਿਆਂ ਭਾਰਤ ਸਰਕਾਰ ਵੱਲੋਂ ਵੀ ਸੁਰੱਖਿਆ ਦੇ ਮੱਦੇਨਜ਼ਰ ਕਰਤਾਰਪੁਰ ਲਾਂਘੇ ਨੂੰ 16 ਅਪ੍ਰੈਲ ਤੱਕ ਬੰਦ ਕੀਤੇ ਜਾਣ ਸੰਬੰਧੀ ਲਏ ਫੈਸਲੇ ਦੀ ਸ਼ਰਧਾਲੂਆਂ ਵਿੱਚ ਮਿਕਸ ਰਿਐਕਸ਼ਨ ਆਈ ਹੈਗੀ। ਬਹੁਤ ਸਾਰੇ ਸ਼ਰਧਾਲੂ ਉਹ ਕਹਿੰਦੇ ਹੈਗੇ ਵੀ ਪ੍ਰੋਪਰ ਜਿਹੜਾ ਅਰੇਂਜਮੈਂਟ ਕਰਕੇ ਸ਼ਰਧਾਲੂਆਂ ਨੂੰ ਉੱਧਰ ਜਾਣ ਤੋਂ ਰੋਕਣਾ ਨਹੀਂ ਜਾਣਾ ਚਾਹੀਦਾ ਹੈਗਾ, ਕਿਉਂਕਿ ਇਹਦੇ ਵਿੱਚ ਬਹੁਤ ਵੱਡਾ ਆਸਾ ਸ਼ਰਧਾਲੂਆਂ ਦੀ ਜੁੜੀ ਹੋਈ ਹੈਗੀ ਆ। ਤੁਸੀਂ ਪ੍ਰੋਪਰ ਸੈਨੀਟਾਈਜ਼ਰ ਲੈ ਲਓ ਜਾਂ ਤੁਸੀਂ ਮਾਸਕ ਲੈ ਲਓ, ਇਹ ਪਾ ਕੇ ਜਿਹੜੇ ਪ੍ਰੀਕੋਸ਼ਨ ਦੇ ਤੌਰ 'ਤੇ ਉਹਨਾਂ ਨੂੰ ਜਾਣ ਦੇਣਾ ਚਾਹੀਦਾ ਹੈਗਾ। ਇਸ ਤਰ੍ਹਾਂ ਜਿਹੜੇ ਸ਼ਰਧਾਲੂ ਉੱਧਰ ਜਾਂਦੇ ਹੈਗੇ ਆ ਉਹਨਾਂ ਦੇ ਜਿਹੜੇ ਮੰਡੇਟਰੀ ਟੈਸਟ ਵਗੈਰਾ ਕਰ ਲੈਣ। ਸੋ 9 ਨਵੰਬਰ 2019 ਤੋਂ ਲੈ ਕੇ 15 ਮਾਰਚ ਤੱਕ 62,774 ਸ਼ਰਧਾਲੂਆਂ ਨੇ ਹੁਣ ਤੱਕ ਦਰਸ਼ਨ ਕੀਤੇ ਹੈਗੇ ਆ। ਹੁਣ ਫਿਲਹਾਲ ਤਾਂ ਇਹ ਬੰਦ ਹੋ ਗਿਆ ਹੈਗਾ ਵੀ ਜਦੋਂ ਇਹ ਫਿਰ ਖੁੱਲ੍ਹੇਗਾ ਕਰੋਨਾ ਵਾਇਰਸ ਦਾ ਜਦੋਂ ਅਸਰ ਜਿਹੜਾ ਨੋਰਮਲ ਇਹੋ ਦਹਿਸ਼ਤ ਹੋ ਜਾਏਗੀ ਜਾਂ ਇਹਦਾ ਅਸਰ ਘੱਟ ਜਾਏਗਾ ਫਿਰ ਤੋਂ ਇਹ ਜਿਹੜਾ ਲਾਂਘਾ ਖੁੱਲ੍ਹਣ 'ਤੇ ਫਿਰ ਸ਼ਰਧਾਲੂ ਅਗਲੀ ਫਰੈਸ਼ ਰਜਿਸਟ੍ਰੇਸ਼ਨ ਕਰਾ ਕੇ ਜਾ ਸਕਦੇ ਆ। ਵੈਸੇ ਜਲੰਧਰ ਤੋਂ ਇੱਕ ਬਹੁਤ ਵੱਡਾ ਜੱਥਾ ਆਲਰੇਡੀ ਰਜਿਸਟ੍ਰੇਸ਼ਨ ਕਰਵਾਈ, 5 ਅਪ੍ਰੈਲ ਨੂੰ ਵੱਡਾ ਜੱਥਾ ਲੈ ਕੇ ਜਾ ਰਿਹਾ। ਇਸ ਤਰ੍ਹਾਂ ਹੀ ਜਿਹੜਾ ਹੈਗਾ ਵਿਸਾਖੀ ਲਈ 13 ਅਤੇ 14 ਅਪ੍ਰੈਲ ਲਈ ਵੀ 10 ਦਿਨਾਂ ਦਾ ਇਹਨਾਂ ਨੇ ਪਾਕਿਸਤਾਨ ਸਰਕਾਰ ਨੇ ਵੀਜ਼ਾ ਦਿੱਤਾ ਹੈਗਾ।
ਜਿਹਦੇ ਵਿੱਚ ਅਜੇ ਨੰਬਰ ਤਾਂ ਪਤਾ ਨਹੀਂ ਲੱਗਾ ਕਿੰਨਿਆਂ ਨੂੰ ਵੀਜ਼ਾ ਦਿੱਤਾ ਹੈਗਾ, ਪਰ ਵਿਸਾਖੀ ਲਾਗੇ ਵੀ ਭਾਰੀ ਗਿਣਤੀ ਵਿੱਚ ਸ਼ਰਧਾਲੂ ਜਾ ਰਹੇ ਹੈਗੇ ਆ। ਮੈਨੂੰ ਲੱਗਦਾ ਹੈਗਾ 2 ਹਫ਼ਤੇ ਤਾਈਂ ਥੋੜ੍ਹਾ ਜਿਹਾ ਜ਼ਿਆਦਾ ਆਮ ਲੋਕਾਂ ਅਤੇ ਸਰਕਾਰਾਂ ਨੂੰ ਅਲਰਟ ਰਹਿਣ ਦੀ ਲੋੜ ਹੈਗੀ, ਕਿਉਂਕਿ ਜਿੱਥੇ ਵੀ ਸੋਸ਼ਲ ਕੰਟੈਕਟਸ ਜ਼ਿਆਦਾ ਹੁੰਦਾ ਹੈਗਾ ਇਹ ਦੇਖਿਆ ਗਿਆ, ਉੱਥੇ ਵਧਣ ਦੇ ਚਾਂਸ ਜ਼ਿਆਦਾ ਹੁੰਦੇ ਹੈਗੇ। ਇਹ ਜਿਵੇਂ ਤੁਹਾਨੂੰ ਦੱਸਿਆ ਹੈਗਾ ਸ਼ਰਧਾਲੂ ਕਾਫੀ ਜ਼ਿਆਦਾ ਹੁਣ ਤੱਕ ਗਏ ਹੈਗੇ ਆ, ਪਰ ਇਹ ਲਾਂਘਾ ਇਤਿਹਾਸ ਦੇ ਪੰਨੇ 'ਤੇ ਯਾਦਗਾਰੀ ਹੋਰ ਨਿਬੜਿਆ ਵੀ ਗੁਰਦੁਆਰਾ ਸਾਹਿਬ 'ਤੇ ਵੱਡੀ ਤਾਦਾਦ ਵਿੱਚ ਵੱਖ ਵੱਖ ਧਰਮਾਂ ਦੇ ਲੋਕ ਨਤਮਕ ਹੋਣ ਲਈ ਪਹੁੰਚਦੇ ਹੈਗੇ। ਪਾਕਿਸਤਾਨ ਸਰਕਾਰ ਨੇ ਸ਼੍ਰੀ ਕਰਤਾਰਪੁਰ ਸਾਹਿਬ ਦੇ ਸਾਰੇ ਧਰਮਾਂ ਦਾ ਵੱਡਾ ਟੂਰਿਜ਼ਮ ਬਣਾਉਣ ਵਿੱਚ ਕਾਮਯਾਬ ਹੁੰਦੀ ਦਿਖਾਈ ਦੇ ਰਹੀ ਹੈ ਅਤੇ ਲਾਂਘਾ ਖੁੱਲ੍ਹਣ ਦੇ 4 ਮਹੀਨੇ ਅਤੇ 6 ਦਿਨਾਂ ਵਿੱਚ ਭਾਰਤ ਤੋਂ ਸਿੱਖ ਹੋਰ ਧਰਮ ਦੇ ਸ਼ਰਧਾਲੂਆਂ ਸਮੇਤ 62,774 ਸ਼ਰਧਾਲੂਆਂ ਨੇ ਦਰਸ਼ਨ ਕੀਤੇ। ਇਸ ਤਰ੍ਹਾਂ ਹੀ ਜਿਹੜੇ ਹੈਗੇ ਭਾਰਤ ਸਰਕਾਰ ਨੇ ਬੰਗਲਾਦੇਸ਼, ਭੂਟਾਨ, ਨੇਪਾਲ, ਮਿਆਂਮਾਰ ਅਤੇ ਪਾਕਿਸਤਾਨ ਨਹੀਂ ਜਾ ਸਕਣਗੇ ਯਾਤਰੀ। ਭਾਰਤ ਸਰਕਾਰ ਦੇ ਗ੍ਰਹਿ ਮੰਤਰਾਲੇ ਵੱਲੋਂ ਕੋਰੋਨਾ ਵਾਇਰਸ ਦੇ ਮੱਦੇਨਜ਼ਰ ਵੱਖ ਵੱਖ ਦੇਸ਼ਾਂ ਨਾਲ ਲੱਗਦੀਆਂ ਕੌਮਾਂਤਰੀ ਸਰਹੱਦਾਂ 'ਤੇ ਸੜਕਾਂ ਰਾਹੀਂ ਯਾਤਰਾ 'ਤੇ ਅਣਮਿੱਥੇ ਸਮੇਂ ਲਈ ਰੋਕ ਲਗਾ ਦਿੱਤੀ ਹੈਗੀ ਹੈ। ਗ੍ਰਹਿ ਮੰਤਰਾਲੇ ਵੱਲੋਂ ਜਾਰੀ ਨੋਟੀਫਿਕੇਸ਼ਨ ਬਾਅਦ ਦੱਸਿਆ ਗਿਆ ਭਾਰਤ ਦੇ ਅਸਾਮ, ਬਿਹਾਰ, ਮੇਘਾਲਿਆ, ਮਿਜ਼ੋਰਮ, ਤ੍ਰਿਪੁਰਾ, ਉੱਤਰ ਪ੍ਰਦੇਸ਼, ਉੱਤਰਾਖੰਡ ਅਤੇ ਪੱਛਮੀ ਬੰਗਾਲ ਤੋਂ ਸੜਕਾਂ ਰਾਹੀਂ ਬੰਗਲਾਦੇਸ਼, ਭੂਟਾਨ, ਨੇਪਾਲ, ਮਿਆਂਮਾਰ ਅਤੇ ਪਾਕਿਸਤਾਨ ਦੇ ਯਾਤਰੀ ਨਹੀਂ ਜਾ ਸਕਣਗੇ। ਇਸ ਤਰ੍ਹਾਂ ਸਿੰਘ ਸਾਹਿਬ ਅਕਾਲ ਤਖ਼ਤ ਦੇ ਕਰਤਾਰਪੁਰ ਸਾਹਿਬ ਦਾ ਲਾਂਘਾ ਆਰਜ਼ੀ ਤੌਰ 'ਤੇ ਬੰਦ ਕੀਤੇ ਜਾਣ ਦੇ ਫੈਸਲੇ 'ਤੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਸਹਿਮਤੀ ਪ੍ਰਗਟਾਈ ਹੈ। ਦਮਦਮਾ ਸਾਹਿਬ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਦੇਸ਼ ਵਿੱਚ ਕੋਰੋਨਾ ਵਾਇਰਸ ਦੀ ਮਹਾਂਮਾਰੀ ਐਲਾਨ ਕੀਤਾ ਗਿਆ, ਜਿਸ ਦੇ ਚੱਲਦਿਆਂ ਭਾਰਤ ਸਰਕਾਰ 18 ਬਾਰਡਰ ਵੀ ਬੰਦ ਕਰ ਚੁੱਕੀ ਹੈਗੀ। ਭਾਰਤ ਸਰਕਾਰ ਵੱਲੋਂ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਆਰਜ਼ੀ ਤੌਰ 'ਤੇ ਬੰਦ ਕਰਨਾ ਗਲਤ ਨਹੀਂ ਹੋਏਗਾ। ਸਿੰਘ ਸਾਹਿਬ ਨੇ ਸੰਗਤ ਨੂੰ ਵਿਸ਼ੇਸ਼ ਸਾਵਧਾਨੀ ਵਰਤਣ ਦੀ ਅਪੀਲ ਕਰਦਿਆਂ ਕਿਹਾ ਹੈ ਵੀ ਸੰਗਤ ਹੱਥ ਮਿਲਾਉਣ ਦੀ ਬਜਾਏ ਫਤਿਹ ਬਣਾਉਣ ਨੂੰ ਤਰਜੀਹ ਦੇਵੇ। ਇਸ ਤਰ੍ਹਾਂ ਜਿਹੜੇ ਸ਼ਰਧਾਲੂ ਜਾ ਚੁੱਕੇ ਹੈਗੇ ਜਾਂ ਜਿਹੜੇ ਜਾਣਾ ਚਾਹੁੰਦੇ ਉਹਨਾਂ ਦੇ ਸ਼ਰਧਾ ਅਤੇ ਉਤਸ਼ਾਹ ਵਿੱਚ ਕੋਈ ਕਮੀ ਨਹੀਂ ਹੈਗੀ। ਇਸ ਤਰ੍ਹਾਂ ਤੁਹਾਨੂੰ ਦੱਸਿਆ ਹੈਗਾ ਬਹੁਤ ਸਾਰੇ ਜਿੱਥੇ ਲੋਕਾਂ ਨੇ ਪਲੈਨ ਕੀਤੇ ਹੈਗੇ ਆ, ਜਿਹੜੇ ਹੁਣ 31 ਮਾਰਚ ਤੱਕ ਤਾਂ ਇਹ ਬੰਦ ਹੀ ਰਹੇਗਾ ਲਗਭਗ, ਬਹੁਤ ਸਾਰੇ ਸ਼ਰਧਾਲੂ ਜਾਣਾ ਚਾਹੁੰਦੇ ਹੈਗੇ। ਸ਼ਰਧਾਲੂਆਂ ਦੀ ਕੀ ਫੀਲਿੰਗ ਹੈਗੀ ਕਰਤਾਰਪੁਰ ਸਾਹਿਬ ਲਾਂਘੇ ਬਾਰੇ, ਉਹ ਅਸੀਂ ਕੁਛ ਕੁ ਸ਼ਰਧਾਲੂਆਂ ਨਾਲ ਗੱਲਬਾਤ ਕੀਤੀ। ਆਓ ਇਸੇ ਪ੍ਰੋਗਰਾਮ ਵਿੱਚ ਅਸੀਂ ਕੁਛ ਸ਼ਰਧਾਲੂਆਂ ਦੇ ਤੁਹਾਨੂੰ ਵਿਚਾਰ ਦਿਖਾਉਂਦੇ ਹਾਂ। ਹਾਂਜੀ ਸਰ ਜੀ, ਕੀ ਨਾਂ ਆਪਣਾ? ਮੇਰਾ ਨਾਂ ਅਵਤਾਰ ਸਿੰਘ ਘੁੰਮਣ ਆ ਜੀ। ਅੱਛਾ, ਕੀ ਕਰਦੇ ਘੁੰਮਣ ਸਾਹਿਬ? ਮੇਰਾ ਆਪਣਾ ਕਾਰੋਬਾਰ ਹੈ। ਵੈਰੀ ਗੁੱਡ। ਕਰਤਾਰਪੁਰ ਕੋਰੀਡੋਰ ਬਾਰੇ ਕੀ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ? ਕਰਤਾਰਪੁਰ ਕੋਰੀਡੋਰ ਵਾਸਤੇ ਜੀ ਸਾਡੀ ਬਹੁਤ ਵੱਡੀ ਇਹ ਖੁਸ਼ਕਿਸਮਤੀ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਇਹ ਲਾਂਘਾ ਖੁੱਲ੍ਹਾ ਆ। ਅਸੀਂ ਆਪਣੇ ਪਰਿਵਾਰ ਸਮੇਤ ਉੱਥੇ ਸਾਰੇ ਦਰਸ਼ਨ ਕਰਨ ਜਾ ਰਹੇ ਹਾਂ ਗੁਰੂ ਨਾਨਕ ਦੇਵ ਜੀ ਦੇ, ਔਰ ਸਾਡੇ ਇਸ ਉਪਰਾਲੇ ਦੇ ਵਿੱਚ ਜਿਹੜੇ ਜਥਾ ਜਾ ਰਿਹਾ ਆ ਸਾਡੇ ਕੁਲਵੰਤ ਸਿੰਘ ਮੰਨਣ ਜੀ ਆ, ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ, ਉਹਨਾਂ ਦਾ ਬਹੁਤ ਵੱਡਾ ਉਪਰਾਲਾ ਆ। ਉਹ 600-700 ਬੰਦੇ ਦਾ ਇੱਥੇ ਇਕੱਠਾ ਕਰਕੇ ਜਥਾ ਜਿਹੜਾ ਇਹ 5 ਅਪ੍ਰੈਲ ਨੂੰ ਅਸੀਂ ਲੈ ਕੇ ਜਾ ਰਹੇ ਹਾਂ। ਅਤੇ ਬਹੁਤ ਵਧੀਆ ਗੱਲ ਆ, ਥੋੜ੍ਹਾ ਜਿਹਾ ਲੋਕਾਂ ਦੇ ਵਿੱਚ ਇਹ ਭਰਮ ਹੈਗਾ ਕਿ ਪਤਾ ਨਹੀਂ ਪਾਸਪੋਰਟ ਅਸੀਂ ਲੈ ਕੇ ਜਾਣਾ ਆ ਜਾਂ ਸਾਡਾ ਉੱਥੇ ਵੀਜ਼ਾ ਲਾ ਦੇਣਾ ਉਹਨਾਂ ਨੇ, ਸਾਡੇ ਕੋਲ ਮੁੜ ਕੇ ਬਾਹਰ ਨਹੀਂ ਜਾਇਆ ਜਾਣਾ। ਮੈਂ ਇਹ ਅਪੀਲ ਕਰਦਾ ਆਪਣੇ ਸਾਰੀ ਸੰਗਤ ਨੂੰ ਕਿ ਇੱਦਾਂ ਦੀ ਕੋਈ ਗੱਲ ਨਹੀਂ ਆ। ਇਹ ਉਹ ਗੁਰੂ ਨਾਨਕ ਦੇਵ ਜੀ ਨੇ ਵੀਜ਼ੇ ਲਾਉਣੇ ਆ ਸਾਰੇ, ਇਹ ਉਹਦੇ ਘਰ ਚੱਲ ਕੇ ਤਾਂ ਸਾਰੇ ਵੀਜ਼ੇ ਲੱਗ ਜਾਣੇ ਆ। ਇਹ ਕੋਈ ਵੀ ਬੰਦਾ ਸੋਚ ਨਾ ਰੱਖੇ ਕਿ ਮੈਂ ਪਾਕਿਸਤਾਨ ਚੱਲਿਆ ਪਤਾ ਨਹੀਂ ਮੇਰਾ ਵੀਜ਼ਾ ਨਹੀਂ ਲੱਗਣਾ, ਇਹ ਉਹ ਗੁਰੂ ਨੇ ਸਾਰਾ ਕੁਛ ਕਰਨਾ ਆ। ਮੈਂ ਇਹ ਅਪੀਲ ਕਰਦਾ ਸਾਰੀ ਸੰਗਤ ਨੂੰ ਕਿ ਇਹ ਸਾਡੇ ਭਾਗਾਂ ਦੇ ਵਿੱਚ ਸਮਾਂ ਮਿਲਿਆ ਆ ਕਿ ਅਸੀਂ ਉੱਥੇ ਜਾ ਕੇ ਦਰਸ਼ਨ ਕਰੀਏ, ਅਤੇ ਸਾਰੀ ਸੰਗਤ ਨੂੰ ਮੈਂ ਕਹਿੰਦਾ ਕਿ ਉੱਥੇ ਜਾਓ ਔਰ ਆ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਕੇ ਅਤੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਮੈਂ ਕਹਿਣਾ ਚਾਹਾਂਗੀ ਕਿ ਕਰਤਾਰਪੁਰ ਕੋਰੀਡੋਰ ਜਿਹੜਾ ਹੈ ਇਹ ਗੁਰੂ ਨਾਨਕ ਦੀ ਕਰਮ ਭੂਮੀ ਦੇ ਵਾਸਤੇ ਜਿਹੜਾ ਸਾਨੂੰ ਦਰਸ਼ਨਾਂ ਵਾਸਤੇ ਲਾਂਘਾ ਮਿਲਿਆ, ਬਹੁਤ ਹੀ ਵਧੀਆ ਗੱਲ ਕੀਤੀ ਹੈ। ਇਹ ਇਮਰਾਨ ਸਾਹਿਬ ਅਤੇ ਸਿੱਧੂ ਸਾਹਿਬ ਦੋਹਾਂ ਦੀ ਦਰਿਆ ਦਿਲੀ ਦੇ ਨਾਲ ਇਹ ਕੰਮ ਨੇਪਰੇ ਚੜਿਆ, ਔਰ ਸਿੱਖ ਸੰਗਤਾਂ ਨੂੰ ਕਾਫੀ ਸਾਲਾਂ ਤੋਂ ਜਿਹੜੀ ਉਹ ਪ੍ਰੇਅਰ ਕਰ ਰਹੇ ਸੀ, ਉਸ ਪ੍ਰੇਅਰ ਦੇ ਹੁੰਦਿਆਂ ਹੋਇਆਂ ਗੁਰੂ ਸਾਹਿਬ ਨੇ ਸਾਡੀ ਸਭ ਦੀ ਅਰਦਾਸ ਸੁਣੀ ਹੈ ਅਤੇ ਸਾਨੂੰ ਇਹ ਕੋਰੀਡੋਰ ਮਿਲਿਆ ਹੈ। ਤਾਂ ਮੈਂ ਚਾਹੁੰਦੀ ਹਾਂ ਕਿ ਹੁਣ ਜਿਹੜੇ ਥੋੜ੍ਹੇ ਬਹੁਤ ਪੰਗੇ ਹੈਗੇ ਪਾਸਪੋਰਟ ਵਗੈਰਾ ਦੇ,
अगर सरकारां उहदे तों छोट दे देण तां बहुत सारियां सिख संगतां जिहड़ियां जिन्हां कोल पासपोर्ट वगैरह है नहीं उह वी इहनां दे जिहड़े गुरू साहिबां दे अस्थान दे दर्शन कर सकदियां उहदे नाल उहनां नूं काफ़ी दिल नूं शांति मिलेगी जिहड़ियां 72 साल तों अरदासां हो रहियां बहुत सोहणी गल होई है कि कोरीडोर खुल्लिया और इस दे राही सानू बहुत सारियां आसां हैगियां ने कि होर भी साढ़े बहुत सारे कम्मां नू फल पएगा जिवें व्यापार जिहड़ा है उहदे बारे भी असीं आसवंद हाँ जे दोनों पासे दीआं सरकारां काम कर सकण तां साढ़े व्यापार नू भी बहुत हुलारा मिल सकदा।